लो जी मित्रों, जिस तरह मैं तुम्हें दस्या कि बहावलपुर में जा रहे हैं तो टिकटॉकरां नाल मुलाकात करवाए हैं। तुम पहले मुलाकात करो जी, सामने खड़े ने अली भाई, अली बहावलपुरी, सायरा खान नाल खड़े ने, उस तो बाद खड़े ने लैरबा डोल, सही है, अरफान मलंगी, सलोमो। तुम देख सकते हो काफ़ी सारे टिकटॉकर जो इस टाइम मेरे नाल मौजूद ने, स्टेज पर मैं खड़ा हूँ तो तुम बाकी इंजॉय कर सकते हो। बहावलपुर टिकटॉक स्टार इवेंट तुम देख सकते हो, काफ़ी सारे टिकटॉक स्टार आ गए ने। तो मैं लो जी मित्रों, यार उन्हें इस टाइम पहुँच गए हैं बहावलपुर। बहावलपुर जिस तरह से मैं दस्या कि टिकटॉक स्टार इवेंट हो रहा, तो इस टाइम मैं उसी जगह पर मौजूद हाँ। तुम देख सकते हो मेरे बैक साइड से कि माशाल्लाह तैयारियां जड़ियाँ फुल प्रोटोकॉल के नाल हो रही वा, शाम को जरा शुरू होएगा, जोड़े आ शिरकत कर रहे हैं। तो इस टाइम जड़ियाँ तैयारियां तुम देख सकते हो, तैयारियां बिल्कुल जोरों शोरों हो रही वा। तो समान बहावलपुरी जोड़े सामने बिल्कुल इस टाइम स्टेज पर खड़े ने, तैयारी करा रहे हैं, तुम देख सकते हो। बाकी इवेंट वाली जगह वा चेयर वगैरह लग गई वा, कनाता शनाता लग गई वा। तो इस टाइम मैं खड़ा वा, तुम जैसे सहूलत बाजार बहावलपुर, इधर भी कनाता शनाता लगा रहे हैं। लवी मित्रों, तैयारी श्यारी करके तो बेली होनी इस टाइम पहुँच गए हैं इवेंट वाली जगह पर। तो मेरे वैबसाइट पर देख सकते हो पोस्टर वगैरह लगे हुए, तो इस टाइम मैं इवेंट वाली जगह पर पहुँच गया वा। तो बाकी तुम देख सकते हो कि इवेंट वाली जगह सही है, फेस्टिवल हो रहा जश्न आजादी फेस्टिवल। टिकटॉक पर जो स्टार जो सारे आ रहे हैं, शायकिंग जो टिकटॉक स्टार है इस टाइम खड़े हुए हैं इंतजार से। लाइव मित्रों, साउंड शाउंड लग गया, तो तांबे शांबे इस टाइम लग चुके हैं। तुम देख सकते हो कि क्या ही खूबसूरत नज़ारा। तो अली बहावलपुरी मेरे नाल इस टाइम मौजूद ने, जोड़े बिल्कुल अली हैदराबादी की कॉपी ने। तुम स्टेज पर देख सकते हो, स्टेज शेयर बिल्कुल तैयार हो गया। तो साउंड शाउंड इस टाइम चलन दिया, वी आई पी माहौल हो गया। तो हले टिकटॉक स्टार आए नहीं, तो मैं कुछ देर पहले आ गया सी क्योंकि मैं अपना व्लॉग शुरू करना से, इसलिए मैं इतने मौजूद हाँ। लवी मित्रों, गर्मी बहुत ज़्यादा सी, यारह आ गया पसीना। तो तुम देख सकते हो इस टाइम इवेंट जरा बिल्कुल रेडी हो गया, तो काफ़ी सारे टिकटॉक स्टार जो इस टाइम मौजूद ने। तुम देख सकते हो वैम दी गैदरिंग, काफ़ी सारे टिकटॉक स्टार भी आ गए, लरैबा डोल भी आ गई, सायरा खान भी आ। लो जी मित्रों, जिदा ही यारा पता चलिया कि अली बहावलपुरी आया, यारा ने कटिया दवादा मोबाइल, तो नाल एक टिकटॉक स्टार सी लेडीज़, तो फिर नाल पीछे तुम देख सकते हो कि एक टिकटॉक स्टार होर सी, जरा मैंने ना सी नहीं सी पता। तो फिलहाल मैं जरा इस टाइम वीडियो बनाने के चक्कर के पिया हाँ, क्योंकि मैं अपना व्लॉग ही मुकम्मल करना सी। लो फिर मित्रों, यारा आवाज़ मारी अली बहावलपुरी ने, अली बहावलपुरी कहने लगे आज कोई यादगार वीडियो हो जाए। मैं कह लो जी आप भाई जान आए हुनी, आप भी फिर भाई नाल खड़े हैं क्योंकि यादगार वीडियो बनाई अली बहावलपुरी के नाल, तो होर भी काफ़ी टिकटॉक स्टार सी। लो फिर मित्रों, मैं क्या अली बहावलपुरी ने कहा, मैं क्या आ जाओ सजनों आप कट्ठे कोई माड़ी वीडियो बना लीजिए। अली कहने अच्छा जी, मैं क्या हाँ जी बिल्कुल जी। फिर अली साहब ने भी अखा कड़ियाँ, मैं क्या लै जी कमाल हो गया। मैं क्या मित्रों साड़ी टेंट देख तुम बड़े खुश हो रहे, तो नाले फ्लाइंग किसा पता नहीं किनू दे जा रहे हो। फिर असी कैमरा घुमाया, मैं क्या जी कैमरा घुमा के जो वी आई पी प्रोटोकॉल हो जाए, नाल अपने जो होस्ट आ रहा उन्होंने भी नाल लैके आए, फिर सारे नाल लैके आए।
ਲੈ ਫਿਰ ਮਿੱਤਰੋ ਯਾਰਾਂ ਨੂੰ ਅਲੀ ਬਾਵਲਪੁਰੀ ਨੇ ਇਸ਼ਾਰਾ ਕੀਤਾ। ਸਾਇਰਾ ਖਾਨ ਵੀ ਸਟੇਜ 'ਤੇ, ਲਹਿਰਾਬਾ ਡੋਲ ਵੀ ਸਟੇਜ 'ਤੇ ਸੀ ਅਤੇ ਅਲੀ ਬਾਵਲਪੁਰੀ ਕਹਿਣ ਲੱਗੇ ਕਿ ਅਜੇ ਭਾਈ ਤੁਸੀਂ ਸਟੇਜ 'ਤੇ, ਮੈਂ ਪਿੱਛੇ ਇਸ਼ਾਰਾ ਕਰਤਾ। ਮੈਂ ਕਿਹਾ ਨਹੀਂ ਮੈਂ ਸਟੇਜ 'ਤੇ ਨਹੀਂ ਹੋਣਾ, ਮੈਂ ਇੱਥੇ ਹੀ ਠੀਕ ਹਾਂ। ਮੈਂ ਕਿਹਾ ਤੁਸੀਂ ਇੰਜੋਏ ਕਰੋ ਸਟੇਜ 'ਤੇ, ਅਤੇ ਫਿਰ ਦੇਖਿਆ ਕਾਫੀ ਸਾਰੇ ਟਿਕਟੋਕ ਸਟਾਰ ਹੋਰ ਵੀ ਸਟੇਜ 'ਤੇ ਜਮ੍ਹਾਂ ਹੋ ਗਏ ਸੀ। ਮੈਂ ਵੀ ਉੱਠਿਆ, ਮੈਂ ਉੱਠ ਕੇ ਥੋੜ੍ਹਾ ਜਿਹਾ ਕੋਲ ਗਿਆ, ਫਿਰ ਬਾਅਦ 'ਚ ਸਟੇਜ 'ਤੇ ਵੀ ਚੜ੍ਹ ਗਿਆ। ਮੈਂ ਕਿਹਾ ਲੈ ਜੀ ਮੈਂ ਇੱਥੇ ਹੀ ਖੜ੍ਹਾ ਹੋ ਕੇ ਮਾੜਾ ਜਿਹਾ ਵਲੌਗ ਸ਼ੂਟ ਕਰਨਾ, ਅਤੇ ਮੈਂ ਕਿਹਾ ਸਾਰੇ ਟਿਕਟੋਕ ਸਟਾਰ ਜਿਹੜੇ ਮੁੱਛਾਂ ਨੂੰ ਵੱਟ ਵੁੱਟ ਦੇ ਕੇ ਅਤੇ ਮੇਰੇ ਵਲੌਗ ਦੇ ਵਿੱਚ ਆ ਰਹੇ ਸੀ। ਲੈ ਫਿਰ ਮਿੱਤਰੋ ਯਾਰ ਹੁਣੀ ਥੋੜ੍ਹਾ ਜਿਹਾ ਹੋਰ ਸਟੇਜ ਦੇ ਕੋਲ ਹੋਏ, ਸਟੇਜ ਦੇ ਕੋਲ ਹੋ ਕੇ ਅਤੇ ਫਿਰ ਮੈਂ ਬੈਕ ਕੈਮਰਾ ਕੀਤਾ ਹੋਣ, ਤਾਂ ਮੈਂ ਵੀ ਥੋੜ੍ਹਾ ਜਿਹਾ ਵਲੌਗ ਆਪਣਾ ਸ਼ੂਟ ਕਰ ਲਿਆ। ਮੈਂ ਕਿਹਾ ਮੈਂ ਵੀ ਵਲੌਗ ਸ਼ੂਟ ਕਰਾਂ, ਅਤੇ ਕੋਈ ਟਿਕਟੋਕ ਬਣਾ ਰਿਹਾ ਸੀ, ਕੋਈ ਕੁਛ ਬਣਾ ਰਿਹਾ ਸੀ, ਮੈਂ ਵੀ ਥੋੜ੍ਹਾ ਸਟੇਜ ਦੇ ਕੋਲ ਨੂੰ ਹੋ ਗਿਆ। ਮੈਂ ਕਿਹਾ ਲਓ ਜੀ ਮੈਂ ਥੱਲੇ ਹੀ ਖੜ੍ਹਾ ਹੋ ਕੇ ਜਿਹੜਾ ਵਾ ਆਪਣਾ ਵਲੌਗ ਥੋੜ੍ਹਾ ਜਿਹਾ ਸ਼ੂਟ ਕਰ ਲਵਾਂ। ਮੈਨੂੰ ਕਹਿੰਦੇ ਸੀ ਉੱਪਰ ਆ ਜਾ, ਮੈਂ ਕਿਹਾ ਨਹੀਂ ਮੈਂ ਇੱਥੇ ਹੀ ਠੀਕ। ਲੈ ਫਿਰ ਮਿੱਤਰੋ ਥੋੜ੍ਹੀ ਦੇਰ ਬਾਅਦ ਇੱਕ ਟਿਕਟੋਕ ਸਟਾਰ ਮੈਨੂੰ ਹੋਰ ਮਿਲ ਗਿਆ, ਅਤੇ ਫਿਰ ਮੈਂ ਉਹਨਾਂ ਦੇ ਨਾਲ ਬਹਿ ਕੇ ਥੋੜ੍ਹੀ ਜਿਹੀ ਕੋਈ ਯਾਦਗਾਰ ਮੂਵੀ ਬਣਾਈ, ਜਿੱਦਾਂ ਦੇਖਿਆ ਭਾਈ ਉਹੀ ਜਿਹੜੇ ਮੁੱਛਾਂ ਨੂੰ ਵੱਟਦੇ ਸੀ ਵੀ ਟਿਕਟੋਕ ਸਟਾਰ ਆ, ਅਤੇ ਜਿੱਦਾਂ ਹੀ ਮੈਂ ਕੈਮਰਾ ਥੋੜ੍ਹਾ ਸਾਈਡ ਨੂੰ ਘੁਮਾ ਕੇ ਤੁਹਾਨੂੰ ਦਿਖਾਉਣਾ ਕਿ ਟਿਕਟੋਕ ਸਟਾਰ ਹੋਰ ਜਿਹੜੇ ਸੀ ਬੈਠੇ ਇੰਜੋਏ ਕਰਨ ਦੇ ਸੀ, ਅਤੇ ਆ ਭਾਈ ਇੱਕ ਜ਼ੁਲਫਾਂ ਲਿਆ, ਇਹਨਾਂ ਦਾ ਮੈਨੂੰ ਨਾਂ ਨਹੀਂ ਪਤਾ ਕਿ ਕੀ ਹੈ ਵੀ ਅਗਰ ਬਲਕਿ ਟਿਕਟੋਕ ਸਟਾਰ ਹੀ ਆ, ਕਿਉਂਕਿ ਕਾਫੀ ਸਾਰੇ ਜਿਹੜੇ ਯਾਰ ਬੇਲੀ ਸੀ, ਦੋਸਤ ਸੱਜਣ ਮਿੱਤਰ ਬੇਲੀ ਸੀ, ਉਹਨਾਂ ਨੂੰ ਮੈਂ ਨਹੀਂ ਸੀ ਜਾਣਦਾ ਕਿ ਕਿਸੇ ਨਾ ਕਿਸੇ ਨੂੰ ਮੈਂ ਜਾਣਦਾ ਸੀ, ਕਿਸੇ ਨੂੰ ਨਹੀਂ ਸੀ ਜਾਣਦਾ। ਬਹਰਹਾਲ ਖੈਰ ਈਵੈਂਟ ਜਿਹੜਾ ਬੜਾ ਜ਼ਿਆਦਾ ਮੈਂ ਇੰਜੋਏ ਕੀਤਾ, ਅਤੇ ਦੋਸਤੋ ਤੁਸੀਂ ਵੀ ਇੰਜੋਏ ਕਰੋ ਅੱਜ ਦਾ ਈਵੈਂਟ, ਤੁਸੀਂ ਦੇਖ ਸਕਦੇ ਹੋ ਸਾਰੇ ਟਿਕਟੋਕ ਸਟਾਰ ਨਵੇਂ ਨਵੇਂ ਅਤੇ ਪੁਰਾਣੇ ਪੁਰਾਣੇ ਜਿਹੜੇ ਇਸ ਟਾਈਮ ਸਾਰੇ ਮੌਜੂਦ ਨੇ। ਲੈ ਵੀ ਮਿੱਤਰੋ ਯਾਰ ਹੁਣੀ ਬੈਠੇ ਸੀ, ਅਤੇ ਉਸਮਾਨ ਬਾਵਲਪੁਰੀਆਂ ਨੇ ਆਵਾਜ਼ ਮਾਰੀ ਕਿ ਪੰਜਾਬੀ ਮੁੰਡਾ ਸਾਹਿਬ ਤੁਸੀਂ ਵੀ ਸਟੇਜ 'ਤੇ ਆ ਜਾਓ, ਤੁਸੀਂ ਵੀ ਇਸ ਮਹਿਫਲ ਦੀ ਜੀਨਤ ਬਣਾਓ। ਮੈਂ ਕਿਹਾ ਜੀ ਚਲੋ ਮੈਂ ਵੀ ਆ ਰਿਹਾ ਸਟੇਜ 'ਤੇ। ਤੁਹਾਨੂੰ ਪਤਾ ਕਿ ਮਿੱਤਰੋ ਮੈਂ ਹੈਗਾ ਥੋੜ੍ਹਾ ਜਿਹਾ ਸੰਜੀਦਾ ਜਿਹਾ ਬੰਦਾ, ਅਤੇ ਮੈਂ ਜਿਹੜਾ ਈਵੈਂਟ ਸ਼ੀਵੈਂਟ ਅਟੈਂਡ ਕਦੀ ਨਹੀਂ ਸੀ ਕੀਤਾ, ਅਤੇ ਮੇਰਾ ਪਹਿਲਾ ਜ਼ਿੰਦਗੀ ਦਾ ਈਵੈਂਟ ਸੀ, ਅਤੇ ਫਿਰ ਮੈਂ ਗਿਆ ਸਟੇਜ 'ਤੇ ਜਾ ਕੇ ਫਿਰ ਮੈਂ ਸਾਰਿਆਂ ਦਾ ਵੈਲਕਮ ਕੀਤਾ। ਮਿੱਤਰੋ ਚਿੱਟਾ ਚੋਲਾ ਸੀ ਵੇ ਦਰਜੀ ਗਾਣੇ, ਅਤੇ ਸਾਰੇ ਟਿਕਟੋਕ ਸਟਾਰਾਂ ਨੇ ਪਾਇਆ ਭੰਗੜਾ, ਮੈਨੂੰ ਵੀ ਕਹਿੰਦੇ ਆ ਜਾ। ਮੈਂ ਕਿਹਾ ਮੈਂ ਭੰਗੜਾ ਸ਼ੰਗੜਾ ਕਦੀ ਨਹੀਂ ਪਾਇਆ, ਕਿਉਂਕਿ ਮੈਂ ਹੈਗਾ ਸੀ ਥੋੜ੍ਹਾ ਸ਼ਰਮੀਲਾ ਜਿਹਾ, ਅਤੇ ਇਸ ਵਾਰ ਤੋਂ ਮੈਂ ਭੰਗੜਾ ਸ਼ੰਗੜਾ ਨਹੀਂ ਪਾਇਆ, ਮੈਂ ਖੜ੍ਹਾ ਵੀਡੀਓ ਬਣਾ ਰਿਹਾ ਗਿਆ। ਲੈ ਵੀ ਮਿੱਤਰੋ ਜਿੱਦਾਂ ਹੀ ਸ਼ਾਮ ਦਾ ਟਾਈਮ ਹੋ ਗਿਆ, ਅਤੇ VIP ਨਜ਼ਾਰਾ ਸਾਨੂੰ ਦੇਖਣ ਨੂੰ ਮਿਲਿਆ। ਮਜੀਸ਼ੀਅਨ ਨੇ ਜਿਹੜਾ ਆਪਣੇ ਕਰਤਬ ਦਿਖਾਉਣੇ ਸ਼ੁਰੂ ਕਰ ਦਿੱਤੇ, ਅਲੀ ਬਾਵਲਪੁਰ ਦੇ ਕੰਧ ਵਿੱਚੋਂ ਰੁਮਾਲ ਪਾ ਕੇ, ਅਤੇ ਦੁਬਾਰਾ ਜਦੋਂ ਰੁਮਾਲ ਕੱਢਿਆ ਤਾਂ ਅਲੀ ਬਾਵਲਪੁਰੀ ਪਰੇਸ਼ਾਨ ਹੋ ਗਿਆ, ਕਿ ਕਹਿੰਦਾ ਮੈਂ ਕਿਹੜਾ ਕਿਸੇ ਨਾਲ ਚੋਰੀ ਨਾਲ ਰੁਮਾਲ ਜੇਬ ਦੇ ਵਿੱਚ ਪਾ ਲਿਆ ਸੀ ਜਿਹੜਾ ਤੁਸੀਂ ਮੇਰੇ ਕੰਧ ਵਿੱਚੋਂ ਕੱਢਣ ਦੇ ਹੋ। ਅਤੇ ਟਿਕਟੋਕ ਸਟਾਰ ਕਾਫੀ ਜ਼ਿਆਦਾ ਹੈਪੀ ਹੋਏ, ਅਤੇ ਉਹਨਾਂ ਨੇ ਕਲੈਪਿੰਗ ਵਗੈਰਾ ਕੀਤੀ, ਅਤੇ ਫਿਰ ਮਜੀਸ਼ੀਅਨ ਨੂੰ ਚੜਿਆ ਗੁੱਸਾ, ਉਹਨਾਂ ਨੇ ਲਗਾਇਆ ਲੈ ਜੀ ਮੈਂ ਇੱਕ ਕਰਤਬ ਹੋਰ ਕਰਕੇ ਦਿਖਾਉਂਦਾ। ਅਤੇ ਮਜੀਸ਼ੀਅਨ ਸਾਹਿਬ ਵੀ ਫਿਰ ਜਿਹੜਾ ਸੀ ਕਰਤਬ ਸ਼ਬਦ ਕਰ ਰਹੇ ਸੀ, ਅਤੇ ਕੋਈ ਟਿਕਟੋਕ ਸਟਾਰ ਜਿਹੜੇ ਸੀ ਕੋਈ ਬੱਚੇ ਸਟੇਜ 'ਤੇ ਚੜੇ, ਤਾਂ ਉਹਨਾਂ ਨੂੰ ਫਿਰ ਵਾਪਸ ਭੇਜਿਆ ਗਿਆ, ਅਤੇ ਮੈਂ ਜਿਹੜਾ ਥੱਲੇ ਖੜ੍ਹਾ ਹੋ ਕੇ ਵੀਡੀਓ ਬਣਾਉਣ ਦਿਆ ਸੀ। ਅਤੇ ਮਜੀਸ਼ੀਅਨ ਸਾਹਿਬ ਨੇ ਫਿਰ ਕੀ ਕੀਤਾ ਜੀ, ਉਹਨਾਂ ਨੇ ਇੱਕ ਰਾਡ ਚੱਕਿਆ, ਅਤੇ ਰਾਡ ਚੱਕ ਕੇ ਉਹਨੂੰ ਲਗਾਈ ਅੱਗ, ਸਹੀ ਅੱਗ ਸ਼ੱਗ ਲਗਾ ਕੇ, ਅਤੇ ਉਹਨਾਂ ਨੇ ਥੋੜ੍ਹੀ ਦੇਰ ਬਾਅਦ ਦੇਖਿਆ ਤਾਂ ਸਾਰਿਆਂ ਨੂੰ ਰਾਡ ਰੋ ਦਿੱਤਾ। ਲੋ ਵੀ ਜਲਦੀ ਸਟੇਕ ਨੂੰ ਜਿੱਦਾਂ ਹੀ ਦੂਸਰੀ ਸਟੇਕ ਦੇ ਵਿੱਚ ਚੇਂਜ ਕੀਤਾ, ਅਤੇ ਅਲੀ ਬਾਵਲਪੁਰੀ ਜਿਹੜਾ ਡਰ ਗਿਆ, ਅਤੇ ਮਜੀਸ਼ੀਅਨ ਤੁਸੀਂ ਦੇਖ ਸਕਦੇ ਹੋ ਕਿਰਤਨ ਨੇ ਕਰਤਬ ਕਰ ਦਿਆ, ਅਤੇ ਲੱਕ ਨੂੰ ਹਿਲਾ ਹਿਲਾ ਕੇ ਝੁਲਕ ਪਾ ਰਿਹਾ, ਅਤੇ ਨਾਲੇ ਆਪਣੀ ਲੱਤਾਂ ਹਿਲਾ ਹਿਲਾ ਕੇ ਠਾਕ ਠਾਕ ਤੋਂ ਮਾਰ ਲਿਆ। ਤੁਸੀਂ ਦੇਖ ਸਕਦੇ ਹੋ ਟਿਕਟੋਕ ਸਟਾਰ ਜਿਹੜੇ ਉਹ ਵੀ ਕਲੈਪਿੰਗ ਕਰਦੇ ਪਏ ਆ, ਦੇਖ ਕਿਆ ਮੂਵੀ ਸਾਰੇ ਨੇ। ਮਰਹਾਲ ਇੰਜੋਏਮੈਂਟ ਮਿੱਤਰੋ ਬਹੁਤ ਜ਼ਿਆਦਾ ਕੀਤਾ ਬੇਲੀਆਂ ਨੇ, ਅਤੇ ਬੇਲੀਆਂ ਨੇ ਜਦੋਂ ਉੱਧਰ ਨਜ਼ਰ ਘੁਮਾ ਕੇ ਦੇਖਿਆ, ਕੁਛ ਜਾ ਰਹੇ ਸੀ ਅਤੇ ਕੁਛ ਜਾ ਰਹੇ ਸੀ, ਕੁਛ ਵੀਡੀਓ ਬਣਾ ਰਹੇ ਸੀ, ਕਾਫੀ ਸਾਰੇ ਟਿਕਟੋਕਰ ਸੀ ਅਤੇ ਯੂਟਿਊਬਰ ਵੀ ਸੀ, ਅਤੇ ਯਾਰ ਵੀ ਨਹੀਂ ਖੜ੍ਹੇ ਸੀ, ਜਿਵੇਂ ਉਹ ਨਹੀਂ ਹੋਏ ਖੜ੍ਹੇ ਸੀ, ਤਾਂ ਬੁਰੇ ਹਾਲਾਤ ਸੀ। ਅਤੇ ਬਾਕੀ ਤੁਸੀਂ ਨਜ਼ਾਰਾ ਦੇਖ ਸਕਦੇ ਹੋ, ਸ਼ਾਮ ਦਾ ਟਾਈਮ ਹੋ ਗਿਆ, ਤਕਰੀਬਨ 8 ਵਜੇ ਦਾ ਇਸ ਟਾਈਮ ਟਾਈਮ ਹੋ ਗਿਆ। ਮਜੀਸ਼ੀਅਨ ਸਾਹਿਬ ਨੇ ਜਿਹੜਾ ਸੀ ਨਾ ਆਪਣੇ ਕਰਤਬ ਦਿਖਾ ਕੇ ਸਾਰੇ ਟਿਕਟੋਕ ਸਟਾਰਾਂ ਦੇ ਦਿਲ ਜਿੱਤ ਲਏ, ਤਾਂ ਬੜਾ ਜ਼ਿਆਦਾ ਇੰਜੋਏ ਕੀਤਾ ਹਰ ਕਿਸੇ ਨੇ, ਤਾਂ ਮੈਂ ਵੀ ਬੜਾ ਇੰਜੋਏ ਕੀਤਾ, ਕਿਉਂਕਿ ਮੈਂ ਗਿਆ ਇੰਜੋਏ ਕਰਨ ਲਈ ਸੀ। ਬਾਕੀ ਮਿੱਤਰੋ ਤੁਸੀਂ ਦੇਖ ਸਕਦੇ ਹੋ ਕਿ ਟਾਈਮ ਕਾਫੀ ਜ਼ਿਆਦਾ ਹੋ ਗਿਆ ਸੀ, ਅਤੇ ਮੈਂ ਦੇਖਿਆ ਕਿ ਮੇਰਾ ਮੋਬਾਈਲ ਦਾ ਰਿਜ਼ਲਟ ਜਿਹੜਾ ਵਾ ਇਸ ਟਾਈਮ ਕੋਈ ਇੱਡਾ ਖਾਸ ਨਹੀਂ ਸੀ ਆ ਰਿਹਾ, ਕਿਉਂਕਿ ਅੰਧੇਰਾ ਹੋ ਚੁੱਕਿਆ ਸੀ। ਲਓ ਜੀ ਇਹ ਸੀ ਮੇਰੇ ਅੱਜ ਦੀ ਵੀਡੀਓ, ਅੱਜ ਦਾ ਮੇਰਾ ਵਲੌਗ। ਅਗਰ ਤੁਹਾਨੂੰ ਮੇਰਾ ਵਲੌਗ ਅੱਛਾ ਲੱਗਿਆ ਹੋਵੇ ਤਾਂ ਆਪਣੀ ਰਾਏ ਦਾ ਇਜ਼ਹਾਰ ਕਮੈਂਟ ਸੈਕਸ਼ਨ ਦੇ ਵਿੱਚ ਲਾਜ਼ਮੀ ਕਰਨਾ। ਬਾਕੀ ਤੁਸੀਂ ਦੇਖ ਸਕਦੇ ਹੋ, ਲਓ ਜੀ ਹਰ ਤਰ੍ਹਾਂ ਦੇ ਉਹਨੇ ਕਰਤਬ ਕਰਕੇ ਦਿਖਾਏ, ਫਿਰ ਬੁਲਾ ਲਿਆ ਉਹਨਾਂ ਨੇ ਬੱਚਿਆਂ ਨੂੰ ਬੁਲਾਇਆ, ਤਾਂ ਬੱਚਿਆਂ ਨੂੰ ਕਹਿੰਦਾ ਲਓ ਜੀ ਹੱਥ ਪਾਓ, ਬੱਚਿਆਂ ਨੇ ਹੱਥ ਪਾਇਆ, ਕਹਿੰਦੇ ਜੀ ਖਾਲੀ ਆ। ਇੱਕ ਬੱਚੇ ਨੇ ਕਿਹਾ ਲੈ ਜੀ ਵਿੱਚ ਤਰਮਾਲ ਆ, ਦੂਜਾ ਕਹਿਣ ਲੱਗਾ ਹੈ ਮੈਂ ਦੇਖਿਆ, ਮੈਂ ਤਾਂ ਖਾਲੀ ਦੇਖਿਆ ਵਾ। ਮਜੀਸ਼ੀਅਨ ਨੇ ਕਿਹਾ ਫਿਰ ਚੈੱਕ ਕਰ, ਬੱਚੇ ਨੇ ਫਿਰ ਹੱਥ ਪਾਇਆ ਅਤੇ ਵਿੱਚੋਂ ਕੁਛ ਵੀ ਨਹੀਂ ਨਿਕਲਿਆ। ਉਹਨੇ ਕਿਹਾ ਲੈ ਬਈ ਤੂੰ ਤਰਮਾਲ ਚੋਰੀ ਕਰ ਲਿਆ ਮੇਰਾ। ਫਿਰ ਮਜੀਸ਼ੀਅਨ ਨੇ ਕਿਹਾ ਅੱਛਾ ਚਲੋ ਤੈਨੂੰ ਮੈਂ ਕੱਢ ਕੇ ਦਿਖਾਉਣਾ। ਮਜੀਸ਼ੀਅਨ ਨੇ ਮੂੰਹ 'ਚ ਲਿਆ ਕੱਪੜੇ ਨੂੰ, ਤਾਂ ਉਹਨੇ ਦੇਖਿਆ ਤਾਂ ਫਿਰ ਵਿੱਚੋਂ ਪਤਾ ਨਹੀਂ ਕੀ ਹੀ ਅਜੀਬ ਚੀਜ਼ ਕੱਢਣ ਲੱਗਾ ਸੀ। ਬੱਚੇ ਨੇ ਹੱਥ ਪਾਇਆ ਤਾਂ ਬੱਚਾ ਡਰ ਗਿਆ, ਲੈ ਬਈ ਉਹਨੇ ਵਿੱਚੋਂ ਹੋਰ ਹੀ ਕੋਈ ਚੀਜ਼ ਕੱਢ ਦਿੱਤੀ। ਉਹਨੇ ਦੂਜਾ ਬੱਚਾ ਪਰੇਸ਼ਾਨ ਕਿ ਮੈਂ ਹੱਥ ਪਾਉਣਾ, ਵਿੱਚੋਂ ਕੁਛ ਨਿਕਲ ਗਿਆ। ਲੈ ਵੀ ਮਿੱਤਰੋ ਇਹ ਸੀ ਮੇਰੀ ਅੱਜ ਦੀ ਵੀਡੀਓ, ਅੱਜ ਦਾ ਮੇਰਾ ਵਲੌਗ। ਅਗਰ ਯਾਰਾਂ ਦਾ ਵਲੌਗ